ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਇੰਗਲੈਂਡ ਹਾਂ ਅਤੇ ਅਸੀਂ ਜਾ ਰਹੇ ਹਾਂ ਜੀ ਕੀਰਤਨ ਅਤੇ ਵਰਿੰਗਟਨ ਆਈ ਥਿੰਕ ਪਤਾ ਨਹੀਂ ਕਿੱਥੇ ਚਲੋ ਜਿੱਥੇ ਵੀ ਹੋਇਆ ਤੁਹਾਨੂੰ ਦੱਸ ਦਾਂਗੇ ਅਮਨਜੋਤ ਸਿੰਘ ਵਾਲੇ ਪਾਠ ਕਰ ਰਹੇ ਨੇ ਅਤੇ ਬਾਰਿਸ਼ ਦਾ ਮੌਸਮ ਹੈ ਇੱਕਦਮ ਅੱਜ ਸਵੇਰੇ ਬਾਰਿਸ਼ ਪੈ ਗਈ ਕਾਫੀ ਚੱਲੀ ਜਾ ਰਹੀ ਹੈ ਕੰਸਿਸਟੈਂਟਲੀ ਅਤੇ ਬਾਕੀ ਜੋ ਵੀ ਅਪਡੇਟ ਆ ਤੁਹਾਨੂੰ ਦੱਸਦੇ ਜਾਂਦੇ ਹਾਂ ਜੀ ਚਲੋ ਚੱਲੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੋ ਵਧੀਆ ਜੀ ਠੰਡ ਹੋ ਗਈ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਹਾਂ ਥੋੜ੍ਹੀ ਜੀ ਥੋੜ੍ਹੀ ਜ਼ਿਆਦਾ ਹਾਂ ਠੀਕ ਹੋ ਜਨਾਬ ਹਾਂਜੀ ਮਹਾਰਾਜ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਨਾਲ ਵਲੌਗ ਐਡਿਟ ਹੋ ਰਿਹਾ ਕਈ ਕੰਮ ਅਸੀਂ ਕਰ ਲੈਂਦੇ ਹੁੰਦੇ ਹਾਂ ਰਾਹ 'ਚ ਚੱਲਦੇ ਚੱਲਦੇ ਹੀ ਨਾ ਖਾ ਵੀ ਲਈਦਾ ਇਹ ਵੀ ਕਰ ਲਈਦਾ ਐਡਿਟ ਵੀ ਕਰ ਲਈਦਾ ਵਲੌਗ ਅਤੇ ਡਰਾਈਵ ਵੀ ਹੋ ਜਾਂਦੀ ਹੈ ਰਿਆਜ਼ ਵੀ ਕਰ ਲੈਂਦੇ ਹਾਂ ਪਾਠ ਵੀ ਕਰ ਲੈਂਦੇ ਹਾਂ ਗੱਲਾਂ ਵੀ ਕਰ ਲੈਂਦੇ ਹਾਂ ਸੌ ਵੀ ਲੈਂਦੇ ਹਾਂ ਸੋ ਬੜੇ ਕੰਮ ਆਉਂਦੇ ਆ ਜੀ ਗੱਡੀ ਵਿੱਚ ਹੀ ਚੱਲ ਬਾਰਿਸ਼ ਲਗਾਤਾਰ ਪਈ ਜਾ ਰਹੀ ਹੈ ਬਸ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਮਿਲ ਰਿਹਾ ਲਓ ਜੀ ਸੈਂਟਰੋ ਗੱਡੀ ਵੇਖ ਲਓ ਸੈਂਟਰ ਸਾਡੇ ਇੰਡੀਆ ਬਹੁਤ ਚੱਲੀ ਕਿਸੇ ਟਾਈਮ ਇੱਥੇ ਹਾਲੇ ਵੀ ਤੁਰੀ ਫਿਰਦੀ ਨਾਮ ਬਦਲ ਦਿੰਦੇ ਆ ਇੱਥੇ ਇਨੋਵਾ ਵੀ ਦੇਖੀ ਜਿਹੜੀ ਨਵੀਂ ਆਈ ਨਾ ਹਾਈਕ੍ਰੋਸ ਇਨੋਵਾ ਵੀ ਇੱਥੇ ਹੈਗੀ ਆ ਬਟ ਉਹਦਾ ਨਾਮ ਕੁਛ ਹੋਰ ਹੈ ਸੋ ਇੱਦਾਂ ਨਾਮ ਚੇਂਜ ਕਰਦੇ ਆ ਗੱਡੀਆਂ ਉਹੀ ਤੁਰੀ ਫਿਰਦੀਆਂ ਇੱਥੇ ਵੀ ਅਮਨ ਜੀ ਡਰਾਈਵਿੰਗ ਨੂੰ ਇੰਜੋਏ ਕਰ ਰਹੇ ਨੇ ਆਹ ਦੇਖੋ ਪੈਰ ਠਰੇ ਹੋਏ ਆ ਹੀਟਿੰਗ ਜ਼ਿਆਦਾ ਹੋ ਜਾਂਦੀ ਹੈ ਫਿਰ ਉਹ ਦਿਲ ਘਬਰਾਉਣ ਲੱਗ ਪੈਂਦਾ ਇੰਨੀ ਹੀਟਿੰਗ ਤੁਸੀਂ ਹੁਣੇ ਕੀਤੀ ਨਾ ਹੀਟਿੰਗ ਤੇ ਜ਼ਿਆਦਾ ਗਰਮ ਹੋ ਗਿਆ ਬਟ ਉਹ ਮਨ ਕੱਚਾ ਜਿਹਾ ਹੋਣ ਲੱਗ ਪੈਂਦਾ ਨਾ ਆਹ ਇਲਾਕਾ ਬੜਾ ਸੋਹਣਾ ਹੈ ਜੀ ਬੜਾ ਔਖਾ ਜਿਹਾ ਇਲਾਕਾ ਜੀ ਇਹ ਜੀਭ ਨੂੰ ਮਤਲਬ ਨਾ ਵਲ ਪੈ ਜਾਵੇ ਸਾਡੇ ਵਰਗਾ ਬੋਲੇ ਤਾਂ ਲਓ ਜੀ ਪਹੁੰਚ ਗਏ ਆਪਾਂ ਆਹ ਸਾਹਮਣੇ ਘਰ ਆ ਜੀ ਆਹ ਦਿਖਾਉਂਦੇ ਹਾਂ ਜੀ ਪੀਟੀਸੀ ਵਾਲਿਆਂ ਦਾ ਘਰ ਵੀ ਹੈਗਾ ਇੱਥੇ ਆਹ ਦੇਖੋ ਪੀਟੀਸੀ ਦੇਖੋ ਇਹ ਇੰਗਲੈਂਡ 'ਚ ਪੀਟੀਸੀ ਵਾਲਿਆਂ ਦਾ ਘਰ ਆਹ ਦੇਖੋ ਪੀਟੀਸੀ ਪਹੁੰਚ ਗਏ ਹਾਂ ਜੀ ਜਿੱਥੇ ਸਮਾਗਮ ਹੈ ਵਾਹ ਏਰੀਆ ਬਹੁਤ ਸੋਹਣਾ ਨਾ ਧੰਨਵਾਦ ਜੀ ਸੋ ਜੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਜੀ ਲੀਡਸ ਉੱਥੇ ਆਨੰਦ ਕਾਰਜ ਹੈ ਅਤੇ ਉਸ ਤੋਂ ਬਾਅਦ ਰਾਤ ਦਾ ਕੀਰਤਨ ਵੀ ਲੀਡਸ
ਤੇ ਆਨੰਦ ਕਾਰਜ ਜਿਹੜਾ ਹੈਗਾ ਉਹ 3:15 ਸਾਡੇ ਦਿਨ ਦੇ ਵਿੱਚ ਹੋਏਗਾ। ਮਹਾਰਾਜ ਕਿਰਪਾ ਕਰਨ, ਟਾਈਮ ਪੂਰਾ ਪੂਰਾ ਹੀ ਹੈ ਆਪਣੇ ਕੋਲੋਂ, ਤੇ ਚੱਲੀਏ। ਵਾਹ ਬਸ ਪਹੁੰਚ ਚੱਲੇ ਹਾਂ ਜੀ ਆਪਾਂ 3 ਮਿੰਟ ਦੇ ਵਿੱਚ। ਇਹ ਬੜਾ ਕਨਫਿਊਜ਼ਿੰਗ ਹੈ ਜੀ, ਲੀਡਸ ਦਾ ਨਾ ਸ਼ਹਿਰ ਜਿਹੜਾ, ਇਹਦੀ ਰੋਡ ਜਿਹੜੀਆਂ ਬੜੀਆਂ ਕਨਫਿਊਜ਼ਿੰਗ ਹੈ। ਜੋ ਜੋ ਵੀ ਉਹ ਆਪ ਜੀ ਨੂੰ ਸੁਣਾਉਣਗੇ। ਇੱਕ ਮਨ ਘਰ ਤੀਜਾ ਦੋ ਪਦੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਰਾਮਦਾਸ ਸਰੋਵਰ ਨਾਤੇ ਜੀ। ਕੀਰਤਨ ਦੀ ਸਮਾਪਤੀ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਜੀ ਕਿਸੇ ਦੇ ਘਰੇ। ਅਸੀਂ ਆਏ ਹਾਂ ਜੀ ਪਰਿਵਾਰ, ਭੈਣ ਜੀ ਬਹੁਤ ਪਿਆਰ ਵਾਲੇ ਆ, ਸੋ ਇਹਨੇ ਭੈਣ ਜੀ ਅਤੇ ਇਹਨਾਂ ਦੇ ਘਰੇ ਆਏ ਸੀਗੇ। ਬੜਾ ਅੱਛਾ ਵਿਊ ਹੈ, ਬੜਾ ਵਧੀਆ ਲੋਕੇਸ਼ਨ ਸਭ। ਲਓ ਦੇਖੋ ਜੀ, ਉਹ ਆ ਜੀ ਪਹੁੰਚ ਗਿਆ ਜੀ ਲੀਡਸ। ਸ਼ਾਮ ਦਾ ਵੇਲਾ ਆ, ਆਲਮੋਸਟ 7:45 ਹੋ ਗਏ ਨੇ, ਅਤੇ ਲੱਗਦਾ ਤਾਂ ਨਹੀਂ ਹੋਣਾ ਵੀ 7:45 ਹੋਏ ਆ, ਦਿਨ ਹੀ ਚੜ੍ਹਿਆ। ਅਤੇ ਉਹ ਦੇਖੋ ਗੁਰੂ ਘਰ ਹੈ ਜੀ ਆ, ਅਤੇ ਇੱਥੇ ਹਾਜ਼ਰੀ ਭਰਨੀ ਹੈ ਅੱਜ ਸ਼ਾਮ ਦੀ। ਹੁਣ ਆਹ ਦੇਖੋ ਜੀ ਗੁਰੂ ਨਾਨਕ ਵੇ, ਵਾਹ ਜੀ ਵਾਹ। ਇਹ ਜਿਹੜਾ ਗੁਰੂ ਨਾਨਕ ਦੇ ਘਰ ਨੂੰ ਜਾਂਦਾ ਗੁਰੂ ਨਾਨਕ ਵੇ। ਆ ਗਿਆ ਜੀ ਗੁਰੂ ਘਰ, ਅਤੇ ਇੱਥੇ ਗੁਰੂ ਗੁਰੂ ਕਰਾਂਗੇ ਜੀ। ਕਿੰਨਾ ਸੋਹਣਾ ਗੁਰੂ ਘਰ ਬਣਾਇਆ ਨਾ, ਵਾਹ ਵਾਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦੇ ਵੱਜ ਚੁੱਕੇ ਹੋਏ ਆ 10, ਤੇ ਬਹੁਤ ਗਏ ਆ ਥੱਕ, ਕਿਉਂਕਿ ਸਵੇਰ ਦੇ 3 ਕੀਰਤਨ ਕੀਤੇ ਆ, ਕਈ ਘਰਾਂ ਕਈ ਘਰਾਂ 'ਚ ਵੀ ਗਏ ਆ। ਬੈਟਰੀ ਇਸ ਟਾਈਮ ਬਿਲਕੁਲ ਡਾਊਨ ਹੋ ਚੁੱਕੀ ਹੈ, ਅਤੇ ਭੁੱਖ ਲੱਗੀ ਕੈਮਰੇ ਦੀ ਨਹੀਂ, ਬੈਟਰੀ ਡਾਊਨ ਹੋਈ ਸਾਡੀ ਹੋ ਗਈ, ਚੰਗੀ ਖਿੱਚੀ ਬੈਟਰੀ। ਸੋ ਅਸੀਂ ਆਏ ਹੋਏ ਹਾਂ ਜੀ ਕੋਸਟਾ,
ਇੱਥੇ ਅਸੀਂ ਪੀਵਾਂਗੇ ਚਾਹ ਅਤੇ ਖਾਵਾਂਗੇ ਇੱਕ ਰੈਪ ਆਉਂਦਾ ਉਹ ਵੀਗਨ ਬਹੁਤ ਵਧੀਆ ਨਵਾਂ ਆਇਆ ਇਹਨਾਂ ਦੇ ਕੋਲ ਵਲੌਗ ਨਹੀਂ ਬਣਾਉਂਦਾ ਉਹ ਬੈਟਰੀ ਡਾਊਨ ਕਰਕੇ ਨਾ ਆਪਣੀ ਬੈਟਰੀ ਡਾਊਨ ਅਸੀਂ ਚੇਤੇ ਨਹੀਂ ਆ ਸੱਚੀ ਸੋ ਬੇਸਿਕਲੀ ਵੀਗਨ ਜਿਹੜਾ ਹੁੰਦਾ ਨਾ ਉਹ ਹੁੰਦਾ ਪਲਾਂਟ ਬੇਸਡ ਉਹਦੇ ਵਿੱਚ ਨਾ ਡੇਅਰੀ ਪ੍ਰੋਡਕਟ ਵੀ ਨਹੀਂ ਯੂਜ਼ ਹੁੰਦੇ ਆ ਮਤਲਬ ਦੁੱਧ ਦੀ ਕੋਈ ਚੀਜ਼ ਜਾਂ ਪਨੀਰ ਵਗੈਰਾ ਕੁਛ ਵੀ ਨਹੀਂ ਯੂਜ਼ ਹੁੰਦਾ ਉਹਨੂੰ ਕਹਿੰਦੇ ਵੀਗਨ ਅਤੇ ਇੱਕ ਹੁੰਦਾ ਵੈਜੀਟੇਰੀਅਨ ਇੱਕ ਹੁੰਦਾ ਵੀਗਨ ਜਿਹੜਾ ਵੀਗਨ ਹੁੰਦਾ ਉਹ ਸਿਰਫ ਪਲਾਂਟ ਬੇਸਡ ਹੁੰਦਾ ਅਤੇ ਪਲਾਂਟ ਬੇਸਡ ਜਿਹੜਾ ਹੁੰਦਾ ਉਹਦੇ 'ਚ ਕੋਈ ਡੇਅਰੀ ਪ੍ਰੋਡਕਟ ਨਹੀਂ ਹੁੰਦਾ ਜਸਟ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਅੱਜ ਕੱਲ੍ਹ ਵੈਸੇ ਸਾਰਿਆਂ ਨੂੰ ਪਤਾ ਹੀ ਹੁੰਦਾ ਵੀਗਨ ਕੀ ਹੁੰਦਾ ਅਤੇ ਮੋਸਟਲੀ ਜੇ ਨਹੀਂ ਪਤਾ ਕਿਸੇ ਨੂੰ ਵੀਗਨ ਅਤੇ ਵੈਜੀਟੇਰੀਅਨ ਦੇ ਵਿੱਚ ਫਰਕ ਉਹ ਮੈਂ ਦੱਸ ਰਿਹਾ ਵੈਜੀਟੇਰੀਅਨ ਦੇ ਵਿੱਚ ਡੇਅਰੀ ਪ੍ਰੋਡਕਟ ਯੂਜ਼ ਹੁੰਦੇ ਆ ਇਹ ਆਲਾ ਦਰਜੇ ਦਾ ਵੈਜੀਟੇਰੀਅਨ ਕਹਿ ਸਕਦੇ ਵੈਜੀਟੇਰੀਅਨ ਦਾ ਵੀ ਵੈਜੀਟੇਰੀਅਨ ਮੇਰੇ ਪ੍ਰੋਡਕਟ ਵੀ ਨਹੀਂ ਜਿਸ ਯੂਜ਼ ਹੁੰਦਾ ਚਲੋ ਜੀ ਬਸ ਹੋ ਰਿਹਾ ਤਿਆਰ ਆਪਣਾ ਖਾਣਾ ਗਰਮ ਹੋ ਰਿਹਾ ਅਤੇ ਅਸੀਂ ਬਸ ਖਾਂਦੇ ਹਾਂ ਬਹੁਤ ਭੁੱਖ ਲੱਗੀ ਹੋਈ ਹੈ ਲਓ ਜੀ ਆ ਗਿਆ ਸਾਡਾ ਸਮਾਨ ਕੈਚਅਪ ਲੈ ਲਓ ਅਤੇ ਆ ਮੈਂ ਕਿਹਾ ਖੰਡ ਵੀ ਪੈਣੀ ਇਹਦੇ 'ਚ ਖੰਡ ਪੈਣੀ ਖੰਡ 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 ਚਾਰ ਪੰਜ ਫੜ ਲਏ ਸੋ ਆ ਗਿਆ ਜੀ ਆਪਣਾ ਇਹ ਰੈਪ ਹੈ ਰੈਪ ਇਹਨੂੰ ਖਾਵਾਂਗੇ ਇਹ ਤਾਂ ਕੁਛ ਹੋਰ ਹੀ ਨਿਕਲ ਗਿਆ ਮੈਂ ਰੈਪ ਹੀ ਸਮਝਦਾ ਪਿਆ ਸੀਗਾ ਕਿਤੇ ਆਹ ਰੈਪ ਤਾਂ ਨਹੀਂ ਇਹੀ ਹੈ ਸੋਰੀ ਜੀ ਮੈਂ ਸਮਝਦਾ ਸੀ ਰੈਪ ਹੈ ਪਰ ਹੈਗਾ ਸੈਂਡਵਿਚ ਜਾਈ ਹੈ ਦੂਜਾ ਨਿਕਲਿਆ ਸੈਂਡਵਿਚ ਹੈ ਨਾ ਮੈਂ ਭੁਲੇਖੇ 'ਚ ਰਹਿ ਗਿਆ ਮੈਂ ਰੈਪ ਦਾ ਅੱਛਾ ਹੈ ਨਹੀਂ ਰੈਪ ਹੈ ਚਲੋ ਆਹੀ ਖਾਂਦੇ ਹਾਂ ਜੀ ਅਤੇ ਆਹ ਇੱਕੋ ਜਿਹੀ ਹੈ ਨਾ ਇੱਕੋ ਜਿਹੀ ਸੇਮ ਚੈੱਕ ਕਰ ਲਾ ਸੇਮ ਸੇਮ ਪੱਕੀ ਗੱਲ ਹੈ ਨਾ ਠੀਕ ਹੈ ਪਨੀਨੀ ਠੀਕ ਹੁੰਦਾ ਚਲੋ